ਨਾਮ ਤੁਹਾਡਾ? ਮੈਂ ਸੁਖਦੇਵ ਸਿੰਘ, ਸੀਨੀਅਰ ਇੰਸਪੈਕਟਰ ਮਿੰਨੀ ਪੀ ਐੱਸ ਸੀ ਖਨੌਰੀ। ਅਤੇ ਅੱਜ ਅਸੀਂ ਸਮੁੱਚਾ ਸਟਾਫ ਸਿਹਤ ਕਰਮਚਾਰੀ ਯੂਨੀਅਨ, ਅਸੀਂ ਸਾਡਾ ਜਿਹੜਾ ਹੈਗਾ ਰੋਸ, ਜਿਹੜਾ ਪਿਛਲੇ ਕਾਫੀ ਦਿਨਾਂ ਤੋਂ ਵੱਖ ਵੱਖ ਬਲਾਕਾਂ ਦੇ ਵਿੱਚ ਜ਼ਿਲ੍ਹਾ ਪੱਧਰ 'ਤੇ, ਪੀ ਐੱਸ ਸੀ ਪੱਧਰ 'ਤੇ, ਮਿੰਨੀ ਪੀ ਐੱਸ ਸੀ ਪੱਧਰ 'ਤੇ ਚੱਲ ਰਿਹਾ, ਸਾਡਾ ਜਿਹੜਾ ਹੈਗਾ ਕਰੋਨਾ ਦਾ ਸੈਂਪਲਿੰਗ ਦਾ, ਕਰੋਨਾ ਵੈਕਸੀਨੇਸ਼ਨ ਦਾ, ਅਤੇ ਬਾਕੀ ਸਾਰਾ ਜਿਹੜਾ ਸਿਹਤ ਮਹਿਕਮੇ ਦਾ ਕੰਮ ਅਸੀਂ ਠੱਪ ਕੀਤਾ ਹੋਇਆ, ਕਿਉਂਕਿ ਸਾਡਾ ਪੰਜਾਬ ਸਰਕਾਰ ਦੇ ਖਿਲਾਫ਼ ਬਹੁਤ ਰੋਸ ਹੈ। ਕਿਉਂਕਿ ਜਿਹੜੀ ਪੇ ਕਮਿਸ਼ਨ ਦੀ ਰਿਪੋਰਟ ਹੈ, ਪਹਿਲਾਂ ਤਾਂ ਸਰਕਾਰ ਨੇ ਉਹ ਮਸਾਂ ਸਾਡੇ ਸਮੁੱਚੀਆਂ ਯੂਨੀਅਨਾਂ ਦੇ ਧਰਨੇ ਮੁਜ਼ਾਹਰਿਆਂ ਦੇ ਪ੍ਰੈਸ਼ਰ ਹੇਠ ਆ ਕੇ ਮਸਾਂ ਉਹਨਾਂ ਨੇ ਲਾਗੂ ਕੀਤੀ ਹੈ। ਜੇ ਲਾਗੂ ਕੀਤੀ ਹੈ ਤਾਂ ਉਹ ਮਤਲਬ ਕਿ ਅੱਧੀ ਬਚੱਧੀ ਲਾਗੂ ਕੀਤੀ ਹੈ। ਇੱਕ ਤਰ੍ਹਾਂ ਨਾਲ ਉਹਨਾਂ ਨੇ ਜੋ ਕੁਛ ਮੁਲਾਜ਼ਮਾਂ ਨੂੰ ਦਿੱਤਾ ਹੈ ਉਸ ਤੋਂ ਜ਼ਿਆਦਾ ਉਹਨਾਂ ਨੇ ਮਤਲਬ ਕਿ ਵਾਪਸ ਲੈ ਲਿਆ। ਪਹਿਲਾਂ ਉਹਨਾਂ ਨੇ ਕੋਈ 2.5 ਨਾਲ 2.25 ਨਾਲ ਇੱਦਾਂ ਦੇ ਗੁਣਾਂਕ ਫਿਕਸ ਕੀਤੇ ਜਿਹਦੇ ਨਾਲ ਮਤਲਬ ਕਿ ਮੁਲਾਜ਼ਮਾਂ ਦਾ ਬਹੁਤ ਨੁਕਸਾਨ ਹੋ ਰਿਹਾ ਸੀ। ਉਸ ਤੋਂ ਬਾਅਦ ਜੇ ਉਹ ਅਸੀਂ ਧਰਨੇ ਮੁਜ਼ਾਹਰੇ ਕਰਕੇ, ਰੋਸ ਧਰਨੇ ਕਰਕੇ ਚਲੋ ਠੀਕ ਕਰਵਾਇਆ ਉਹ ਕੰਮ, ਫਿਰ ਹੁਣ ਪੰਜਾਬ ਸਰਕਾਰ ਨੇ, ਇੱਕ ਚੰਨੀ ਸਰਕਾਰ ਨੇ ਇੱਕ ਲੈਟਰ ਕੱਢਤਾ ਕਿ ਉਹਨਾਂ ਨੇ ਸਾਡੇ 32-33 ਜਿਹੜੇ ਭੱਤੇ ਮੁਲਾਜ਼ਮਾਂ ਨੂੰ ਜਦੋਂ ਦਾ ਇਹ ਸਿਵਲ ਸਰਵਿਸ ਹੋਣ ਦੇ ਵਿੱਚ ਆਈਆਂ ਨੇ ਮੁਲਾਜ਼ਮਾਂ ਨੂੰ ਮਿਲ ਰਹੇ ਸੀ, ਕੋਈ ਸਾਈਕਲ ਅਲਾਊਂਸ, ਕਿਸੇ ਨੂੰ ਵਰਦੀ ਅਲਾਊਂਸ, ਐਮਰਜੈਂਸੀ ਅਲਾਊਂਸ, FTA ਵਗੈਰਾ, ਇਹ ਜੋ ਸਾਰੇ ਭੱਤੇ ਮਿਲ ਰਹੇ ਸੀ 32-33 ਭੱਤੇ, ਉਹ ਸਰਕਾਰ ਨੇ ਕੱਟ ਲਏ ਨੇ। ਇਸ ਕਰਕੇ ਜਿਹੜਾ ਸਾਡਾ ਤਨਖਾਹ ਦਾ ਲੈਵਲ ਹੈ ਮਤਲਬ ਜਿੰਨਾ ਕੁ ਪਹਿਲਾਂ ਸੀ ਉੱਥੇ ਆ ਗਿਆ ਹੈ। ਜਦਕਿ ਸਰਕਾਰ ਵੱਲੋਂ ਲੋਕਾਂ 'ਚ ਪ੍ਰਚਾਰਿਆ ਜਾ ਰਿਹਾ ਕਿ ਅਸੀਂ ਮੁਲਾਜ਼ਮਾਂ ਦੀ ਜਿਹੜੀ ਪੇ ਕਮਿਸ਼ਨ ਦੀ ਰਿਪੋਰਟ ਲਾਗੂ ਕਰਕੇ ਇਹਨਾਂ ਨੂੰ ਲੱਖਾਂ ਦਾ ਫਾਇਦਾ ਕਰਤਾ, ਇਹ ਕਰਤਾ, ਵੋ ਕਰਤਾ, ਜਦਕਿ ਕਰਨ ਕਰਾਉਣ ਨੂੰ ਕੱਖ ਨਹੀਂ ਹੈਗਾ। ਠੀਕ ਹੈ, ਇੱਕ ਤਰ੍ਹਾਂ ਨਾਲ ਮੁਲਾਜ਼ਮ ਵਰਗ ਨੂੰ ਮਤਲਬ ਕਿ ਲੋਕਾਂ ਦੇ ਵਿੱਚ ਉਈ ਹਊਆ ਬਣਾਇਆ ਜਾ ਰਿਹਾ ਵੀ ਪਤਾ ਨਹੀਂ ਇਹਨਾਂ ਨੂੰ ਸਰਕਾਰ ਨੇ ਕੀ ਕੁਛ ਦਿੱਤਾ। ਸੋ ਇਹਨਾਂ ਸਾਰੇ ਮੁੱਦਿਆਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਮੁੱਚਾ ਸਟਾਫ ਮਿੰਨੀ ਪੀ ਐੱਸ ਸੀ ਖਨੌਰੀ ਅਤੇ ਸਿਹਤ ਕਰਮਚਾਰੀ ਯੂਨੀਅਨ ਦੇ ਝੰਡੇ ਦੇ ਥੱਲੇ ਅਸੀਂ ਕੰਮ ਦਾ ਪੂਰਨ ਬਾਈਕਾਟ ਕੀਤਾ ਹੋਇਆ ਅਤੇ ਅਸੀਂ ਇੱਥੇ ਆਪਦਾ, ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨੂੰ ਮੰਨਦੀ ਨਹੀਂ, ਪੇ ਕਮਿਸ਼ਨ ਦੀ ਰਿਪੋਰਟ ਨੂੰ ਪੂਰਨ ਰੂਪ ਦੇ ਵਿੱਚ ਲਾਗੂ ਨਹੀਂ ਕਰਦੀ, ਅਸੀਂ ਇੱਦਾਂ ਹੀ ਪ੍ਰੋਟੈਸਟ ਕਰਦੇ ਰਹਾਂਗੇ ਅਤੇ ਭੁੱਖ ਹੜਤਾਲ 'ਤੇ ਬੈਠੇ ਰਹਾਂਗੇ। ਜੈ ਸੰਘਰਸ਼, ਜੈ ਜਨਤਾ। ਜੇਕਰ ਚੋਣ ਜਾਬਤਾ ਲੱਗ ਜਾਂਦਾ ਹੈ, ਹਾਂਜੀ, ਉਸ ਤੋਂ ਬਾਅਦ ਤਾਂ ਫਿਰ ਆਪਾਂ ਨੂੰ ਧਰਨੇ ਚੱਕਾਂਗੇ ਕਿ ਨਿਰੰਤਰ ਜਾਰੀ ਰਹਿਣਗੇ? ਨਹੀਂ, ਚੋਣ ਜਾਬਤੇ ਤੋਂ ਬਾਅਦ ਤਾਂ ਇਹ ਹੈ ਵੀ ਸਰਕਾਰ 'ਤੇ ਮਤਲਬ ਕਿ ਇੱਕ ਤਰ੍ਹਾਂ ਦਾ ਪ੍ਰਤੀਬੰਧ ਲੱਗ ਜਾਂਦਾ ਵੀ ਉਹ ਕੁਛ ਕਰ ਨਹੀਂ ਸਕਦੀ ਸਾਡੇ ਹੱਕ 'ਚ ਜਾਂ ਹੋਰ, ਫਿਰ ਉਹ ਉੱਦਾਂ ਦਾ ਮਾਹੌਲ ਦੇਖਾਂਗੇ ਕੀ ਬਣੂਗਾ ਉਸ ਤੋਂ ਬਾਅਦ। ਹਾਂ, ਸਿਹਤ ਕਰਮਚਾਰੀ ਯੂਨੀਅਨ ਜਿੰਦਾਬਾਦ, ਸਿਹਤ ਕਰਮਚਾਰੀ ਯੂਨੀਅਨ ਜਿੰਦਾਬਾਦ, ਕੱਟੇ ਪੱਤੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ, ਕੱਟੇ ਪੱਤੇ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ, ਪੇ ਕਮਿਸ਼ਨ ਦੀ ਰਿਪੋਰਟ ਪੂਰਨ ਰੂਪ ਵਿੱਚ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ, ਪੇ ਕਮਿਸ਼ਨ ਦੀ ਰਿਪੋਰਟ ਪੂਰਨ ਰੂਪ ਵਿੱਚ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ, ਪੰਜਾਬ ਸਰਕਾਰ, ਹਾਏ ਹਾਏ, ਪੰਜਾਬ ਸਰਕਾਰ, ਹਾਏ ਹਾਏ, ਪੰਜਾਬ ਸਰਕਾਰ, ਹਾਏ ਹਾਏ, ਵਿੱਤ ਮੰਤਰੀ, ਹਾਏ ਹਾਏ, ਵਿੱਤ ਮੰਤਰੀ, ਹਾਏ ਹਾਏ, ਪੰਜਾਬ ਸਰਕਾਰ, ਹਾਏ।